This video is sponsored by Anwanda. Bismillahirrahmanirrahim. Assalamu alaikum. आज की वीडियो बहुत ही खास है. आज की वीडियो मेरे फॉलोअर्स के लिए है जो मुझे सपोर्ट करते हैं फेसबुक पर और यूट्यूब पर, और मुझसे डिमांड करते हैं कि पूरे मेले के कवर करें, पूरे मेले की जितने भी भैंसें हैं उन सारी भैंसों की वीडियो बनाएं. तो आज की वीडियो में मैं सारी वो भैंसें दिखाऊंगा जो इस मेले में आई हैं. तो आज की वीडियो मुझे उम्मीद है आप सब लोगों को पसंद आएगी, क्योंकि इसमें ऐसी ऐसी भैंसें नज़र आएंगी आप लोगों को जो कि शायद आप लोगों ने कभी नहीं देखी होंगी. तो सबसे पहले मैं सब दोस्तों से डिमांड करता हूँ कि पूरी वीडियो एंड तक देखिए, ताकि आप लोग सारे जानवर बआसानी देख सकें. और इसके अलावा जो लोग हमारे चैनल पर नए हैं वो लोग हमारे चैनल को सब्सक्राइब कर लें, ताकि आने वाली हर वीडियो आप आसानी देख सकें. और इसके अलावा जो लोग हमारे फेसबुक पेज को फॉलो करते हैं वो फेसबुक पेज को फॉलो कर लें, लाइक कर लें, ताकि आप लोग भी फेसबुक पेज पर भी हमारी वीडियोस बआसानी देख सकें. तो सबसे पहले यहाँ पर कहना चाहता हूँ, देखिए दोस्तों बहुत ही आला क्वालिटी की भैंसें आई हुई हैं, टॉप क्वालिटी टॉप नस्ल की, और ऐसी ऐसी भैंसें जो 30+ दूध कर सकती हैं बआसानी. जब मेला शुरू होने से पहले, ये मेरे मेले की चुआई होने से पहले की वीडियो है, यानी कि पहली चुआई होने से पहले की वीडियो. तो जब मुझे जो खबरें मिल रही थी, जो मैं इनके साथ जो ब्रीडर्स हैं इनके साथ था, तो जो सुनने में आ रहा था कि इनके पास ऐसी भैंसें हैं यहाँ पर इस मेले में 55 के करीब भैंसें हैं, और जिनमें से 10 भैंसें ऐसी हैं जो 30+ दूध कर सकती हैं. तो कुछ भैंसें इनके ज़्यादा भैंसें 30+ तक गई नहीं, क्योंकि मौसम की वजह से मौसम थोड़ा ख़राब था, आगे पीछे कुछ वजह थी. अलबत्ता 2 से 3 भैंसें ऐसी हैं जो 30+ के करीब पहुंच गई हैं, जो 30+ और इसके अलावा दोस्तों ये कंपटीशन बहुत ही ख़ास हो रहा है. इस दफ़ा तकरीबन 50 के करीब यहाँ पर भैंसों ने कंपटीशन में हिस्सा लिया है, और जिनमें से हर भैंस के ऊपर एक कैमरा फिक्स होगा, यानी कि बिल्कुल भी गुंजाइश नहीं होगी किसी किस्म की चीटिंग की, और बिल्कुल साफ़ और शफाफ होगा ये कंपटीशन. तकरीबन 50 के करीब भैंसें हैं दोस्तों, और आला क्वालिटी की हैं सब के साथ. चेक करें, छोटी सी भैंस है, छोटे से कद की, ज़बरदस्त और आर्डर क्वालिटी. चेक करें, एक से बढ़कर एक भैंस है यहाँ पर. ये अवैस भाई आ गए हैं. अस्सलाम वालेकुम. क्या हाल अवैस भाई? ठीक है, शुक्र शुक्र लगा. आप सुनाएं, कल हम बना रहे वीडियो. हाँ, वीडियो बना रहे. चेक करें दोस्तों, ये तकरीबन आखिरी भैंस है मेरे ख्याल से. चेक करें, ये चेक करें दोस्तों, ऑर्डर की क्वालिटी इसकी माशाल्लाह ज़बरदस्त. जोटी भी काफ़ी खूबसूरत है माशाल्लाह. पूरी हो गई हैं, कुछ चंद एक रहती हैं, फिर अंदर से भी आप लोगों को दिखाएंगे. कोशिश करूँगा अच्छे तरीके से रिकवर करूँ. दो भैंसें रहती हैं मेरे ख्याल से. आया आया, टॉप क्वालिटी, ज़बरदस्त क्वालिटी की भैंसें हैं दोस्तों माशाल्लाह, ज़बरदस्त. नंबर इसके अलावा ये चेक करें, बहुत ही ज़्यादा
ਚੱਲ ਪੁੱਤਰ तो अब पार्टी की बातें हैं यहाँ पर। तकरीबन 5 बजे चुवाई शुरू होगी। ਮੱਝਾਂ ਦਾ ਪਿਆਰ ਕਰਨ ਵਾਲੇ ਭਰਾਵਾਂ ਨੂੰ ਜੀ ਆਇਆਂ ਨੂੰ ਕਹਿੰਦੇ ਹਾਂ। ਬਫਲੋ ਬ੍ਰੀਡਰ ਐਸੋਸੀਏਸ਼ਨ ਪੰਜਾਬ ਪਾਕਿਸਤਾਨ ਦੇ ਪ੍ਰੈਜ਼ੀਡੈਂਟ ਜਨਾਬ ਮੀਆਂ ਸਈਦ ਹਸਨ ਖੇਰਾ ਸਾਹਿਬ ਤਸ਼ਰੀਫ ਲਿਆ ਚੁੱਕੇ ਨੇ। ਉਹਨਾਂ ਦੇ ਨਾਲ ਜਨਾਬ ਇਸ ਕੇ ਇਲਾਵਾ ਸਾਸਾ ਦੋਸਤੋ ਇੱਕ ਬਾਤ ਕਹਿਣਾ ਚਾਹਤਾ ਹੂੰ, ਅਗਰ ਅਭੀ ਤੱਕ ਆਪ ਲੋਗੋਂ ਨੇ ਹਮਾਰੇ ਚੈਨਲ ਕੋ ਸਬਸਕ੍ਰਾਈਬ ਨਹੀਂ ਕੀਆ ਤੋ ਸਬਸਕ੍ਰਾਈਬ ਕਰ ਸਕਤੇ ਹੈਂ, ਲਾ ਚੁੱਕੇ ਨੇ ਤਾਂ ਕਿ ਆਪ ਲੋਗ ਹਮਾਰੀ ਮਜ਼ੀਦ ਆਨੇ ਵਾਲੀ ਵੀਡੀਓਜ਼ ਬਾ ਆਸਾਨੀ ਦੇਖ ਸਕਣ। ਪੰਜਾਬ ਚੌਧਰੀ ਬਿਸ਼ਾਰਤ ਅਲੀ ਜਸਪਾਲ ਸਾਹਿਬ ਜਲਵਾ ਔਰਾ ਨੇ ਸਟੇਜ ਤੇ ਤੇ ਉਹਨਾਂ ਦੀ ਸ਼ਿਵਾਦ ਨਾਲ ਮੈਂ ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਨੂੰ ਕਹਿੰਦਾ ਵਾਂ। ਔਰ ਦਿਲ ਖੁਸ਼ ਕਰਤਾ ਤੁਸੀਂ ਮੱਝਾਂ ਦੀ ਤਿਆਰੀ ਕਰਨ ਵਿੱਚ ਔਰ ਤਾਵਨ ਕਰਨ ਵਿੱਚ। ਮੈਂ ਅਜ਼ਾਫੀ ਲੋਕਾਂ ਨੂੰ ਕਹਿੰਦਾ ਵਾਂ ਕਿ ਮਿਹਰਬਾਨੀ ਕਰਕੇ ਜਿਹੜੇ ਕਾਨੂੰਨ ਅਸੀਂ ਰਾਤ ਤੋਂ ਮੁਰੱਤਬ ਕੀਤੇ ਸਨ ਉਹਨਾਂ ਨੂੰ ਫੋਲੋ ਕਰੋ ਔਰ ਅਜ਼ਾਫੀ ਲੋਕ ਰਿੰਗ ਤੋਂ ਚਲੇ ਜਾਓ। ਥੋੜ੍ਹੀ ਦੇਰ ਤੱਕ ਤੁਹਾਡੇ ਜਿਹੜੇ ਆਈਡੈਂਟੀ ਕਾਰਡ ਬਣੇ ਨੇ ਮੈਂ ਦੁਬਾਰਾ ਦਰਖਾਸਤ ਕਰਦਾ ਵਾਂ ਬ੍ਰੀਡਰ ਸਾਹਿਬਾਨ ਨੂੰ ਕਿ ਰੇਂਜੇ ਆਪਣੇ ਜਾਨਵਰ ਜਲਦ ਤੋਂ ਜਲਦ ਲੈਣ। ਅਭੀ ਕੁਛ ਹੋਰ ਜਾਨਵਰ ਆ ਰਹੇ ਹੈ, ਵੋ ਵੀ ਦਿਖਾਤਾ ਹੂੰ ਆਪ ਲੋਗੋਂ ਕੋ। ਤਕਰੀਬਨ 50 ਸੇ 60 ਕੇ ਕਰੀਬ ਭੈਂਸੇ ਯਹਾਂ ਪਰ ਅਵੇਲੇਬਲ ਹੈ। ਇਹ ਚੈੱਕ ਕਰੇ, ਮਾਸ਼ਾ ਅੱਲਾਹ ਜ਼ਬਰਦਸਤ। ਇਹ ਜੋ ਭੈਂਸੇ ਆ ਰਹੀ ਹੈ ਇਨਕੋ ਦਿਖਾ ਦੇ। ਮੈਂ ਆਪਣੇ ਐਗਜ਼ੀਕਿਊਟਿਵ ਮੈਂਬਰ ਉਸਮਾਨ ਕੀਮਾ ਸਾਹਿਬ ਨੂੰ ਵੈਲਕਮ ਕਰਨਾ ਕਿਉਂਕਿ ਇਹ ਇੱਥੇ ਆਏ। ਇਹ ਚੈੱਕ ਕਰੇ ਦੋਸਤੋ, ਬਹੁਤ ਹੀ ਪਿਆਰੀ ਭੈਂਸ ਹੈ ਜੀ। ਫਾਰਮ ਕੀ ਇਨਸ਼ਾਅੱਲਾ ਵੀਡੀਓ ਬਹੁਤ ਜਲਦ ਬਣਾਏਗੇ ਦੋਸਤੋ। ਇਹ ਚੈੱਕ ਕਰੇ, ਇੱਕ ਮਿੰਨੀ ਭੈਂਸ ਹੈ, ਮਾਸ਼ਾਅੱਲਾ ਟੋਪ ਕੁਆਲਿਟੀ ਹੈ। ਆਰਡਰ ਕੀ ਕੁਆਲਿਟੀ ਚੈੱਕ ਕਰੇ, ਮਾਸ਼ਾਅੱਲਾ ਜ਼ਬਰਦਸਤ। ਇਹ ਚੈੱਕ ਕਰੇ, ਜ਼ਫਰ ਇਹ ਵੀ ਹਾਂ ਜੀ, ਉਮਰ ਨਜ਼ੀਰ ਗੁਜਰ ਸਾਹਿਬ ਕੀ ਹੈ। ਸਾਡੇ ਸਾਡੀਆਂ ਬਾਵਾ ਬਫਲੋ ਬ੍ਰੀਡਰ ਐਸੋਸੀਏਸ਼ਨ ਦੀ ਬਾਲੂ ਜਿਨ੍ਹਾਂ ਨੇ ਇਸ ਮੇਲੇ ਨੂੰ ਮੁਨਕਦ ਕਰਨ ਲਈ ਸਾਡਾ ਸਾਥ ਦਿੱਤਾ। ਡੀਨ ਸਾਹਿਬ ਨੂੰ ਖੁਸ਼ ਆਮਦੀਦ ਕਹਿੰਦੇ ਹਾਂ। ਚਾਦਰਾਂ ਪੱਲੇ ਬ੍ਰੀਡਰ ਹਜ਼ਰਾਤ ਚੁਆਈਆਂ ਜਿਨਮੇ ਕਨਫਰਮ ਹੋ ਜਾਏਗਾ ਕਿ ਭੈਂਸ ਕਾਰ ਕੁਆਲਿਟੀ ਹੈ। 5 ਚੁਆਈਆਂ
ਸ਼ਫਾਫੀਅਤ ਪੈਦਾ ਕੀਤੀ ਜਾਏ ਕੋਈ ਜਾਨਵਰ ਆਪਣਾ ਦੁੱਧ ਪਹਿਲੇ ਨਾ ਰੱਖਿਆ ਹੋਵੇ ਕਿਸੇ ਫਾਰਮਰ ਨੇ ਉਸ ਦੁੱਧ ਨੂੰ ਜਿਹੜਾ ਅਸੀਂ ਹਵਾਲਾ ਖਾਲੀ ਕਰਨੇ ਲੈ ਕੇ ਨਾ ਆਵੇ ਜਿਹਦੀ ਪਮਾਇਸ਼ ਨੂੰ ਅਸੀਂ ਤਸਵਰ ਕਰਾਂਗੇ ਜਿਹਦੀ ਬੁਨਿਆਦ ਦੇ ਉੱਤੇ ਇਸ ਮੇਲੇ ਦਾ ਮੁਕਾਬਲੇ ਦਾ ਫੈਸਲਾ ਹੋਵੇਗਾ ਉਹ ਤਿੰਨ ਚੁਆਈਆਂ ਹੋਣਗੀਆਂ 36 ਘੰਟਿਆਂ ਦਾ ਦੁੱਧ ਪਮਾਇਸ਼ ਕੀਤਾ ਜਾਏਗਾ ਤੁਹਾਡੀ ਅੱਖਾਂ ਨੂੰ ਠੰਡ ਦੇਣਾ ਹੈ ਤੁਸੀਂ ਵੇਖੋ ਕਿ ਤੁਹਾਡੇ ਰੱਬ ਨੇ ਤੁਹਾਨੂੰ ਕੀ ਕੁਝ ਦਿੱਤਾ ਹੈ ਤੇ ਮੈਂ ਦੱਸਣਾ ਚਾਹੁੰਦਾ ਬਫਲੋ ਰੱਖਣ ਵਾਲਾ ਮੁਲਕ 40 million ਤਕਰੀਬਨ 4 crore ਮੱਝ ਰੱਖਣ ਵਾਲਾ ਦੁਨੀਆ ਦੀ ਅਜ਼ੀਮ ਬਰੀਡ ਨੀਲੀ ਰਾਵੀ ਬਰੀਡ ਔਰ ਇਸ ਤੋਂ ਇਲਾਵਾ ਸਾਡੀਆਂ ਹੋਰ ਵੀ ਨਸਲਾਂ ਨੇ ਜਿਹੜੀਆਂ ਇਸ ਪਾਕਿਸਤਾਨ ਨੂੰ ਰੱਬ ਨੇ ਨਵਾਜ਼ਿਆ ਸਿੱਧ ਦੀ ਬੜੀ ਖੂਬਸੂਰਤ ਕੁੰਡੀ ਹੈ ਅੱਜ ਦਾ ਮੁਕਾਬਲਾ ਨੀਲੀ ਰਾਵੀ ਦਾ ਹੈ ਸਾਡੀ ਕ੍ਰੋਸ ਬਰੈਡ ਮੱਝ ਨੀਲੀ ਔਰ ਰਾਵੀ ਦਾ ਜਿਹੜਾ ਕ੍ਰੋਸ ਬਣਿਆ ਜਿਹੜੀ ਦੁਨੀਆ ਨੂੰ ਅਸੀਂ ਪ੍ਰੈਜੈਂਟ ਕਰਨੇ ਹਾਂ ਕਿ ਸਾਡੀ ਨੀਲੀ ਰਾਵੀ ਦੁਨੀਆ ਦੀ ਸਭ ਤੋਂ ਚੰਗੀ ਮੱਝ ਹੈ ਬੈਫਲੋ ਬਰੀਡਰ ਐਸੋਸੀਏਸ਼ਨ ਪੰਜਾਬ ਪਾਕਿਸਤਾਨ ਨੇ ਇਸੇ ਸਾਲ ਤੁਹਾਨੂੰ ਇੱਕ ਹੋਰ ਖੁਸ਼ਖਬਰੀ ਦੀ ਦਵਾਂ ਤੁਹਾਡੇ ਇਸ ਜ਼ਿਲ੍ਹੇ ਦਾ ਇੱਕ ਬਰੀਡਰ ਚੌਧਰੀ ਸ਼ਬਾਜ ਗੁੱਜਰ ਉਹਨੇ 50 kilo 900 gram ਦੁੱਧ ਦੇ ਕੇ ਵਰਲਡ ਚੈਂਪੀਅਨ ਬਣਿਆ ਦੁਨੀਆ ਨੂੰ ਅਸੀਂ ਮਿਸਾਲ ਦਿੱਤੀ ਕਿ ਸਾਡੇ ਨਾਲ ਦਾ ਕੋਈ ਨਹੀਂ ਹੈ ਅਤੇ ਅੱਜ ਅਸੀਂ ਫਿਰ ਇਹ ਉਮੀਦ ਲਾਈ ਬੈਠੇ ਹਾਂ ਕਿ ਇਹ ਆਪਣੇ ਘਰਾਂ ਨੂੰ ਛੱਡ ਕੇ ਆਪਣੀ ਫੈਮਿਲੀਜ਼ ਤੋਂ ਦੂਰ ਹੋ ਕੇ ਇਸ ਮੱਝ ਨੂੰ ਆਪਣਾ ਘਰ ਬਣਾ ਕੇ ਇਹ ਤੁਹਾਡੇ ਕੋਲ ਆਏ ਬੈਠੇ ਨੇ ਔਰ ਇਹ ਦੱਸਣਾ ਚਾਹੁੰਦੇ ਨੇ ਕਿ ਉਹ ਅਗਜ਼ਾਟੀ ਬਰੀਡ ਉਹ ਚਿੱਟੀ ਗੋਰੀ ਮੇਮ ਗਾਂ ਜਿਹਦਾ ਬੜੇ ਬੜੇ ਦਾਅਵਾ ਨੇ 3.5 3.2 ਵੱਧੀ ਤੋਂ ਵੱਧੀ 4 ਫੈਟ ਰੱਖਣ ਵਾਲੀ ਦੇ ਮੁਕਾਬਲੇ ਦੇ ਵਿੱਚ 5.7 ਤੋਂ ਲੈ ਕੇ 11.4 ਤੱਕ ਦੁੱਧ ਦੇਣ ਵਾਲੀ ਮੱਝ ਯਾਨੀ ਫੈਟ ਦਾ ਭਰਪੂਰ ਕਿਚਨ ਦਾ ਪੂਰਾ ਸੋਲੂਸ਼ਨ ਮੱਝ ਉਹ ਦੁੱਧ ਜਿਹੜਾ ਘਰ ਆ ਜਾਏ ਤੇ ਮਲਾਈ ਮੱਖਣ ਘਿਓ ਦੀ ਦੌਰ ਮੁਕਾ ਦਿੰਦਾ ਜਨਾਬ ਪ੍ਰੋਫੈਸਰ ਸੈਫੁਰ ਰਹਿਮਾਨ ਸਾਹਿਬ ਉਮੀਦ ਰੱਖੀ ਜਾ ਰਹੀ ਹੈ 30 से 34 ਮੀਟਰ ਕੇ ਕਰੀਬ ਇਨਸ਼ਾਅੱਲਾ ਦੂਧ ਕਰੇਗਾ ਮੇਲੇ ਕੋ ਕਾਮਯਾਬ ਬਣਾਉਣ ਕੇ ਲਈ ਆਪਣਾ ਭਰਪੂਰ ਤਾਮਨ ਕੀਆ ਮੇਲਾ ਤਕਰੀਬਨ ਸ਼ੁਰੂ ਹੋ ਜਾਤਾ ਹੈ 5 ਵਜੇ ਪਹਿਲੀ ਕੱਚੀ ਚੁਆਈ ਜੋ ਹੈ ਉਹ ਸ਼ੁਰੂ ਹੋ ਜਾਏਗੀ ਉਸੇ ਮੁਤਲਕਾ ਕਾਇਦੋ ਜ਼ਾਬਤ ਜੋ ਹੈ ਵੋ ਹਮਨੇ ਬ੍ਰੀਡਰ ਹਜ਼ਰਾਤ ਅਬ ਲਾਸਟ ਲਾਈਨ ਮੇ ਆ ਗਿਆ ਹਾਂ ਦੋਸਤੋ ਇਸਕੇ ਬਾਅਦ ਵੀਡੀਓ ਆਨੇ ਕਰੂੰਗਾ ਜੋ ਗੈਰ ਮੁਤਲਕਾ ਅਫਰਾਦ ਹੈ ਉਸਮੇ ਆਪ ਲੋਗ ਕੋ ਇਨਸ਼ਾਅੱਲਾ ਸਾਰੀ ਵੈਸੇ ਆਪ ਕਵਰ ਹੋ ਗਈ ਹੈ ਵੋ ਅਰੀਨਾ ਸੇ ਔਰ ਉਮੀਦ ਹੈ ਦੋਸਤੋ ਆਪ ਲੋਗ ਕੋ ਵੈਸੇ ਪਸੰਦ ਆਈ ਹੋਗੀ ਔਰ ਵੀਡੀਓ ਪਸੰਦ ਆਈ ਹੋਗੀ ਮੌਜੂਦ ਮਹਿਮਾਨ ਹੈ ਖਸੂਸੀ ਜਨਾਬ ਵਾਈਸ ਚਾਂਸਲਰ ਸਾਹਿਬ ਤਸ਼ਰੀਫ ਲਾਏ ਖੋਜੀ ਖੋਜੀ ਮਾੜਾ ਹਮ ਬਕਾਇਦਾ ਮੇਲੇ ਕਾ ਆਗਾਜ਼ ਕਰੇਂਗੇ ਇਹ ਜ਼ਬਰਦਸਤ ਟਾਪ ਕੁਆਲਿਟੀ ਹੈ ਦੋਸਤੋ ਮਾਸ਼ਾਅੱਲਾ ਆਉਜ਼ ਬਿੱਲਾਹਿ ਮਿਨਸ਼ ਸ਼ੈਤਾਨਿਰ ਰਜੀਮ ਬਿਸਮਿਲਲਾਹਿਰ ਰਹਿਮਾਨਿਰ ਰਹੀਮ